ਵੈਲਕਮ ਟੂ ਪੰਜਾਬੀ ਟੂ ਇੰਗਲਿਸ਼ ਲਰਨਿੰਗ। ਅੱਜ ਦੀ ਅਸੀਂ ਵੀਡੀਓ ਦੇ ਵਿੱਚ ਸਮ ਕਾਮਨਲੀ ਮਿਸਪ੍ਰੋਨਾਊਂਸਡ ਵਰਡਸ ਦੇਖਦੇ ਹਾਂ, ਜਿਹੜੇ ਸ਼ਬਦ ਅਸੀਂ ਆਮ ਤੌਰ ਤੇ ਗਲਤ ਉਚਾਰਦੇ ਹਾਂ ਉਹ ਦੇਖਦੇ ਹਾਂ। ਪਹਿਲਾ ਵਰਡ ਹੈਗਾ ਜੀ ਸਵੇਰ ਦਾ ਨਾਸ਼ਤਾ। ਅਸੀਂ ਸਵੇਰ ਦੇ ਨਾਸ਼ਤੇ ਨੂੰ ਕੀ ਕਹਿੰਦੇ ਆ? ਬ੍ਰੇਕਫਾਸਟ, ਹੈ ਨਾ। ਆਮ ਤੌਰ ਤੇ ਹੀ ਬੋਲਦੇ ਆ, ਬਟ ਇਹ ਗਲਤ ਪ੍ਰੋਨਾਂਸੀਏਸ਼ਨ ਹੈ ਇਹਦੀ। ਸਹੀ ਉਚਾਰਨ ਹੈ ਇਹਦਾ ਬ੍ਰੈਕਫਾਸਟ। ਬ੍ਰੈਕਫਾਸਟ, ਫਾਸਟ ਨਹੀਂ, ਫਸਟ। ਸੈਂਟੈਂਸ ਦੇਖਦੇ ਆ ਇਹਦਾ ਆਪਾਂ। I always take heavy breakfast. मैं हमेशा भारी नाश्ता करदी हाँ या लैंदी हाँ। ओके, I always take heavy breakfast. Breakfast क्यों बोलते हैं? ਅਸੀਂ ਰਾਤ ਭਰ ਕੁਝ ਨਹੀਂ ਖਾਂਦੇ, ਸਾਡਾ ਇੱਕ ਹਿਸਾਬ ਦਾ ਵਰਤ ਹੁੰਦਾ, ਉਹ ਵਰਤ ਨੂੰ ਇੰਗਲਿਸ਼ ਫਾਸਟ ਬੋਲਦੇ ਆ। ਸਵੇਰੇ ਅਸੀਂ ਜੋ ਚੀਜ਼ ਖਾ ਕੇ ਆਪਦੇ ਫਾਸਟ ਨੂੰ ਤੋੜਦੇ ਆ, ਆਪਦੇ ਵਰਤ ਨੂੰ ਤੋੜਦੇ ਆ, ਉਹਨੂੰ ਕੀ ਕਹਿ ਦਿੰਦੇ ਆ? ਬ੍ਰੈਕਫਾਸਟ। ਓਕੇ, ਨੈਕਸਟ ਵਰਡ ਦੇਖਦੇ ਆ ਜੀ। ਓਕੇ, ਕੀ ਉਚਾਰਦੇ ਹਾਂ ਅਸੀਂ ਇਹਨੂੰ? ਸੈਂਡਵਿਚ, ਹੈ ਨਾ। ਆਮ ਤੌਰ ਤੇ ਅਸੀਂ ਇਹਨੂੰ ਕੀ ਉਚਾਰਦੇ ਹਾਂ? ਸੈਂਡਵਿਚ। ਗਲਤ ਪ੍ਰੋਨਾਂਸੀਏਸ਼ਨ ਹੈ। ਇਹਦੀ ਸਹੀ ਪ੍ਰੋਨਾਂਸੀਏਸ਼ਨ ਹੋਏਗੀ, ਉਹਦੇ ਵਿੱਚ ਡੀ ਸਾਇਲੈਂਟ ਰਹੇਗਾ, ਤਾਂ ਆਪਾਂ ਬੋਲਾਂਗੇ ਸੈਂਡਵਿਚ। ਓਕੇ, ਸੈਂਡਵਿਚ। ਸੈਂਟੈਂਸ ਦੇਖਦੇ ਹਾਂ। ਆਈ ਲਾਈਕ ਟੂ ਈਟ ਸੈਂਡਵਿਚਸ। ਆਈ ਲਾਈਕ ਟੂ ਈਟ ਸੈਂਡਵਿਚਸ। ਓਕੇ, ਮੈਨੂੰ ਸੈਂਡਵਿਚ ਖਾਣਾ ਪਸੰਦ ਹਨ। ਓਕੇ, ਸੈਂਡਵਿਚਸ। ਨੈਕਸਟ ਵਰਡ ਦੇਖਦੇ ਹਾਂ। ਨੈਕਸਟ ਵਰਡ ਹੈਗਾ ਜੀ ਸਬਜ਼ੀਆਂ। ਸਬਜ਼ੀਆਂ ਨੂੰ ਇੰਗਲਿਸ਼ 'ਚ ਕੀ ਕਹਿੰਦੇ ਆਪਾਂ? ਵੈਜੀਟੇਬਲਸ ਜਾਂ ਵੈਜੀਟੇਬਲਸ। ਓਕੇ, ਆਹੀ ਉਚਾਰਨ ਕਰਦੇ ਆ ਬਹੁਤ ਲੋਕਾਂ ਦੇ ਮੂੰਹ 'ਚੋਂ, ਤੁਸੀਂ ਇਹੀ ਸੁਣਿਆ ਹੋਵੇਗਾ। ਇਹਦੀ ਸਹੀ ਪ੍ਰੋਨਾਂਸੀਏਸ਼ਨ ਦੇ ਵਿੱਚ ਜੀ ਤੋਂ ਬਾਅਦ ਈ ਔਰ ਟੀ ਤੋਂ ਬਾਅਦ ਏ ਸਾਇਲੈਂਟ ਰਹੇਗਾ, ਬਣੇਗਾ ਵੈਜੀਟੇਬਲਸ। ਟੇਬਲਸ ਬੋਲਾਂਗੇ, ਟੇਬਲਸ ਨਹੀਂ ਬੋਲਾਂਗੇ ਆਪਾਂ। ਓਕੇ, ਵੈਜੀਟੇਬਲਸ। ਸੈਂਟੈਂਸ ਦੇਖਦੇ ਹਾਂ ਆਪਾਂ ਇਹਦਾ। We should eat green vegetables. Okay, we should eat green vegetables. ਸਾਨੂੰ ਹਰੀਆਂ ਸਬਜ਼ੀਆਂ ਖਾਣੀਆਂ ਚਾਹੀਦੀਆਂ ਹਨ। ਓਕੇ, ਨੈਕਸਟ ਵਰਡ ਦੇਖਦੇ ਹਾਂ। ਓਕੇ, ਜਦੋਂ ਅਸੀਂ ਬਾਹਰ ਖਾਣਾ ਖਾਣ ਜਾਂਦੇ ਹਾਂ ਉਸਨੂੰ ਕੀ ਕਹਿੰਦੇ ਆਪਾਂ? ਰੈਸਟੋਰੈਂਟ, ਹੈ ਨਾ। ਆਮ ਤੌਰ ਤੇ ਅਸੀਂ ਇਹੀ ਸੁਣਿਆ ਹੈ, ਬਟ ਇਹਦੀ ਗਲਤ ਪ੍ਰੋਨਾਂਸੀਏਸ਼ਨ ਹੈ। ਸਹੀ ਪ੍ਰੋਨਾਂਸੀਏਸ਼ਨ ਹੈ, ਸਹੀ ਉਚਾਰਨ ਹੈ ਰੈਸਟੋਰੈਂਟ। ਇੱਕੇ ਸਾਹ ਦੇ ਵਿੱਚ ਬੋਲਾਂਗੇ ਰੈਸਟੋਰੈਂਟ। ਓਕੇ, ਇਹਦਾ ਸੈਂਟੈਂਸ ਦੇਖਦੇ ਹਾਂ। ਲਾਸਟ ਸੰਡੇ ਆਈ ਵੈਂਟ ਟੂ ਅ ਰੈਸਟੋਰੈਂਟ। ਲਾਸਟ ਸੰਡੇ ਆਈ ਵੈਂਟ ਟੂ ਅ ਰੈਸਟੋਰੈਂਟ। ਪਿਛਲੇ ਐਤਵਾਰ ਮੈਂ ਇੱਕ ਰੈਸਟੋਰੈਂਟ 'ਚ ਗਈ। ਓਕੇ, ਨੈਕਸਟ ਵਰਡ ਦੇਖਦੇ ਹਾਂ ਜੀ। ਓਕੇ, ਅਸੀਂ ਵਿਆਹ ਸ਼ਾਦੀਆਂ 'ਚ ਜਾਂਦੇ ਹਾਂ ਤਾਂ ਅਸੀਂ ਅਕਸਰ ਦੇਖਦੇ ਹਾਂ ਉੱਥੇ ਇੱਕ ਟੇਬਲ ਦੇ ਉੱਪਰ, ਹੈ ਨਾ, ਸਾਰਾ ਖਾਣਾ ਰੱਖਿਆ ਪਿਆ ਹੁੰਦਾ। ਅਸੀਂ ਪਲੇਟਸ ਲੈ ਕੇ ਜਾਂਦੇ ਹਾਂ ਤੇ ਉਹਨਾਂ ਪਲੇਟਸ ਦੇ ਵਿੱਚ ਆਪਣੀ ਲੋੜ ਮੁਤਾਬਿਕ ਖਾਣਾ ਪਾ ਲੈਂਦੇ ਹਾਂ, ਹੈ ਨਾ। ਉਹ ਸਿਸਟਮ ਨੂੰ, ਉਸ ਸਟਾਈਲ ਨੂੰ ਕੀ ਕਹਿੰਦੇ ਆ? ਕੀ ਕਹਿੰਦੇ ਆ ਆਪਾਂ? ਬੁਫੇਟ ਜਾਂ ਬਫੇਟ, ਆਹੀ ਸੁਣਦੇ ਆ ਆਪਾਂ, ਬਟ ਇਹਦਾ ਗਲਤ ਉਚਾਰਨ ਹੈ। ਇਹਦੇ 'ਚ ਟੀ ਸਾਇਲੈਂਟ ਰਹੇਗੀ, ਤਾਂ ਇਹਨੂੰ ਪੜਾਂਗੇ ਆਪਾਂ ਬੂਫੇ। ਬੂਫੇ। ਓਕੇ, ਸੈਂਟੈਂਸ ਵੀ ਦੇਖ ਲੈਂਦੇ ਆਪਾਂ ਇਹਦਾ। ਮੋਸਟ ਆਫ ਦਾ ਰੈਸਟੋਰੈਂਟਸ ਸਰਵ ਮੀਲਸ ਇਨ ਬੂਫੇ ਸਟਾਈਲ। ਬਹੁਤ ਸਾਰੇ ਜਿਹੜੇ ਰੈਸਟੋਰੈਂਟਸ ਨੇ ਉਹ ਬੂਫੇ ਸਟਾਈਲ ਦੇ ਵਿੱਚ ਖਾਣਾ ਸਰਵ ਕਰਦੇ ਨੇ ਜਾਂ ਖਾਣਾ ਪੇਸ਼ ਕਰਦੇ ਨੇ ਆਪਦੇ ਗ੍ਰਾਹਕਾਂ ਲਈ। ਠੀਕ ਹੈ, ਇਟਸ ਬੂਫੇ। ਠੀਕ ਹੈ ਜੀ, ਬੂਫੇ। ਨੈਕਸਟ ਵਰਡ ਦੇਖਦੇ ਹਾਂ ਆਪਾਂ। ਓਕੇ, ਰਸੀਦ, ਹੈ ਨਾ। ਰਸੀਦ ਨੂੰ ਆਪਾਂ ਇੰਗਲਿਸ਼ 'ਚ ਕੀ ਕਹਿੰਦੇ ਆ? ਰਿਸਿਪਟ। ਆਮ ਤੌਰ ਤੇ ਆਪਾਂ ਇਹ ਉਚਾਰਨ ਸੁਣਿਆ ਹੈਗਾ ਔਰ ਬਹੁਤ ਜ਼ਿਆਦਾ ਬੋਲਦੇ ਵੀ ਆਪਣੇ ਵਿੱਚੋਂ ਇਹ ਵਰਡ, ਹੈ ਨਾ। ਬਟ ਇਹਦੇ 'ਚ ਪੀ ਸਾਇਲੈਂਟ ਰਹੇਗੀ, ਤਾਂ ਇਹਦੀ ਸਹੀ ਪ੍ਰੋਨਾਂਸੀਏਸ਼ਨ, ਸਹੀ ਉਚਾਰਨ ਹੈਗਾ ਰਿਸੀਟ। ਰਿਸੀਟ। ਓਕੇ, ਡੋਂਟ ਫੋਰਗੇਟ ਟੂ ਟੇਕ ਦ ਰਿਸੀਟ when you buy anything. Don't forget to take the receipt when you buy anything. ਭੁੱਲਣਾ ਨਹੀਂ ਰਸੀਦ ਲੈਣਾ ਜਦੋਂ ਤੁਸੀਂ ਕੁਝ ਖਰੀਦੋ। ਓਕੇ, receipt. Thanks for watching. Give us a thumbs up if you liked our video. ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਜੇ ਪਸੰਦ ਆਈ ਹੋਵੇ, ਸ਼ੇਅਰ ਵੀ ਕਰ ਦਿਓ। Stay tuned for more videos. ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਤਾਂ ਕਿ ਅਗਲੀਆਂ ਵੀਡੀਓਜ਼ ਤੁਸੀਂ ਟਾਈਮ ਟੂ ਟਾਈਮ ਦੇਖ ਸਕੋ। Till the time, take care, stay blessed. ਬਹੁਤ ਬਹੁਤ ਧੰਨਵਾਦ।